ਕੀ ਨਾਮ ਆਪਣਾ ਜਤਿੰਦਰਪਾਲ ਜੈਨ ਅੱਛਾ ਜਿਹੜਾ ਆ ਭੂਤ ਬੰਗਲਾ ਬਣਾਇਆ ਤੁਸੀਂ ਭੂਤ ਦਾ ਕੀ ਮਤਲਬ ਹੈ ਤੇ ਕੀ ਸਾਰੇ ਬੱਚਿਆਂ ਵਾਸਤੇ ਨਵੀਂ ਆਈਟਮ ਹੈ ਬਿਲਕੁਲ ਬੱਚਿਆਂ ਦਾ ਮਨੋਰੰਜਨ ਵਾਸਤੇ ਬਹੁਤ ਅੱਛੀ ਆਈਟਮ ਹੈ ਇਹਦੇ ਵਿੱਚ ਹਰ ਕੋਈ ਬੱਚਾ ਵੱਡਾ ਸਾਰੇ ਇੰਜੋਏ ਕਰ ਸਕਦੇ ਜੀ ਉਸ ਤੋਂ ਇਲਾਵਾ ਬੱਚਿਆਂ ਦੇ ਮਨੋਰੰਜਨ ਲਈ ਛੋਟੇ ਵੱਡੇ ਝੂਲੇ ਸਕੇਟਿੰਗ ਕਾਰ ਠੀਕ ਹੈ ਜੀ ਕ੍ਰੋਸ ਜੁਆਇੰਟ ਵੀਲ ਕਿਸ਼ਤੀ ਝੂਲਾ ਬੱਚਿਆਂ ਦੇ ਮਨੋਰੰਜਨ ਲਈ ਹੋਰ ਵੀ ਬਹੁਤ ਪਾਣੀ ਵਾਲੀ ਬੋਟ ਵਾਟਰ ਬੋਟ ਜੋ ਕਿ ਬਠਿੰਡੇ ਵਿੱਚ ਪਹਿਲੀ ਵਾਰ ਲੱਗ ਰਹੀ ਹੈ ਇਸ ਤੋਂ ਇਲਾਵਾ ਕੱਪੜੇ ਦੀਆਂ ਭਾਂਡ ਭਾਂਡ ਦੀਆਂ ਸਟਾਲਾਂ ਲੱਗ ਰਹੀਆਂ ਜਿਸ ਵਿੱਚ ਲੇਡੀ ਟੌਪ ਲੇਡੀ ਕੁੜਤਾ ਜਾਕਟਾਂ ਜਰਾਬਾਂ ਬੱਚਿਆਂ ਦੇ ਪਹਿਨਣ ਵਾਸਤੇ ਗਰਮ ਜਰਾਬ ਮਿਲੂਗੀ ਉਸ ਤੋਂ ਬਾਅਦ ਕੁੱਲੂ ਦਾ ਸ਼ੋਲ ਮਿਲੂਗਾ ਬਹੁਤ ਮਸ਼ਹੂਰ ਕੁੱਲੂ ਦੀ ਆਈਟਮ ਹੈ ਖਾਣ ਪੀਣ ਦੀਆਂ ਸਟਾਲਾਂ ਤਰ੍ਹਾਂ ਤਰ੍ਹਾਂ ਦੇ ਫੂਡ ਸਟਾਲ ਲੱਗਣਗੇ ਜ਼ਿਆਦਾ ਤੋਂ ਜ਼ਿਆਦਾ ਗਿਣਤੀ ਵਿੱਚ ਮੇਲੇ ਵਿੱਚ ਪਹੁੰਚ ਕੇ ਇੰਜੋਏ ਕਰੋ ਹਾਂਜੀ ਮੈਮ ਕੀ ਨਾਮ ਹੈ ਜੀ ਆਪਣਾ ਲਵਦੀਪ ਕੌਰ ਜੀ ਅੱਛਾ ਬੇਟੇ ਤੇ ਅੱਜ ਤੁਸੀਂ ਮੇਲੇ 'ਚ ਆਏ ਹੋ ਕੀ ਲਗਾਈ ਹੈ ਕਨੋਪੀ ਕਿਸ ਚੀਜ਼ ਦੀ ਹੈ ਇਹ ਹੈਲਥ ਡਿਪਾਰਟਮੈਂਟ ਦੀ ਕਨੋਪੀ ਹੈ ਜੀ ਜਿਹਦੇ 'ਚ ਅਸੀਂ ਬਜ਼ੁਰਗਾਂ ਦੀ ਕੇਅਰ ਔਰ ਮਤਲਬ 올ਡ ਕੇਅਰ ਤੇ ਬੇਬੀ ਕੇਅਰ ਲਈ ਸਟਾਫ ਪ੍ਰੋਵਾਈਡ ਕਰਦੇ ਹਾਂ ਜੀ ਤੇ ਜੇ ਕਿਸੇ ਨੂੰ ਵੀਲ ਚੇਅਰ ਵਗੈਰਾ ਕੁਛ ਵੀ ਮਤਲਬ ਕਿ ਬੈੱਡ ਵਗੈਰਾ ਕੁਛ ਚਾਹੀਦਾ ਹੈ ਹਨਾ ਤਾਂ ਉਹਦੇ ਲਈ ਵੀ ਅਸੀਂ ਮਤਲਬ ਦੇ ਸਕਦੇ ਹਾਂ ਜੀ ਉਹ ਵੀ ਪ੍ਰੋਵਾਈਡ ਕਰਦੇ ਹਾਂ ਜੀ ਤੇ ਜਿਹੜਾ ਤੁਸੀਂ ਵੀਲ ਚੇਅਰ ਵਗੈਰਾ ਆਖਿਆ ਦੀ ਕੋਈ ਫੀਸ ਵੀ ਰੱਖੀ ਹੈ ਤੇ ਮਤਲਬ ਕਿ ਜੇ ਕਿ ਘਰ ਵਿੱਚ ਪ੍ਰੋਵਾਈਡ ਕਰ ਰਹੇ ਹਾਂ ਉਹਦੇ ਲਈ ਤਾਂ ਅਸੀਂ ਫੀਸ ਰੱਖੀ ਹੈ ਸਰ ਤੇ ਮਤਲਬ ਕਿ ਇਸ ਟਾਈਮ ਇੱਥੇ ਦੀ ਕੋਈ ਫੀਸ ਨਹੀਂ ਹੈ ਜੋ ਵੀ ਇੱਥੇ ਕੀਤਾ ਜਾਊਗਾ ਉਹਦੀ ਕੋਈ ਫੀਸ ਨਹੀਂ ਗੀ ਅੱਛਾ ਇੱਥੇ ਤੁਸੀਂ ਪਹਿਲੀ ਵਾਰ ਆਏ ਕਿ ਪਹਿਲਾਂ ਵੀ ਲਗਾਈ ਹੈ ਕਨੋਪੀ ਨਹੀਂ ਸਰ ਇੱਥੇ ਪਹਿਲੀ ਵਾਰੀ ਹੈ ਇਸ ਮੇਲੇ ਦੇ ਵਿੱਚ ਹਾਂਜੀ ਇਸ ਮੇਲੇ 'ਚ ਪਹਿਲੀ ਵਾਰੀ ਹੈ ਅਸੀਂ ਹੋਰ ਜਗ੍ਹਾ ਜਗ੍ਹਾ ਤੇ ਲਾਉਂਦੇ ਰਹਿੰਦੇ ਹਾਂ ਹਾਂਜੀ ਅਲੱਗ ਅਲੱਗ ਥਾਵਾਂ 'ਤੇ ਅਸੀਂ ਆਪਦੀ ਕਨੋਪੀ ਲਾਉਂਦੇ ਹਾਂਗੇ ਇੱਥੇ ਕੋਈ ਨਹੀਂ ਅਸੀਂ ਫਸਟ ਏਡ ਦੇਵਾਂਗੇ ਬੀਪੀ ਚੈੱਕ ਕਰਾਂਗੇ ਜੋ ਵੀ ਇੱਥੇ ਪ੍ਰੋਬਲਮ ਆਉਂਦੀ ਹੈਗੀ ਅਸੀਂ ਸਾਰੇ ਉਹਨਾਂ ਲਈ ਤਿਆਰ ਹਾਂਗੇ ਅੱਛਾ ਹੋਰ ਕੋਈ ਮੈਸੇਜ ਦੇਣਾ ਚਾਹੋਗੇ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬਹੁਤ ਵਧੀਆ ਲੱਗਿਆ ਇੱਥੇ ਮੇਲੇ 'ਚ ਵੀ ਅਸੀਂ ਸਾਰਿਆਂ ਦੀ ਸੇਵਾ ਕਰਾਂਗੇ ਹਾਂਜੀ ਸਰ ਕੀ ਨਾਮ ਹੈ ਜੀ ਆਪਣਾ ਇਹ ਮੇਲਾ ਕਦੋਂ ਤੋਂ ਸ਼ੁਰੂ ਹੋ ਰਿਹਾ ਦੱਸਿਓ ਔਰਨੈਸ ਨੂੰ ਇਹ ਮੇਲਾ ਜੀ ਸ਼ੁਰੂ ਹੋ ਰਿਹਾ 17 ਨਵੰਬਰ ਤੋਂ ਕਾ ਯਾਨੀ ਕਿ ਕੱਲ ਤੋਂ ਸ਼ੁਰੂ ਦਾ ਇੱਕ ਦੋ ਦਿਨ ਪਹਿਲਾਂ ਕਰਨਾ ਸੀ ਕੁਝ ਸਾਡਾ ਥੋੜਾ ਜਿਹਾ ਸੈਟਅਪ ਹੈ ਲੇਟ ਹੋ ਗਿਆ ਇਸ ਲਈ ਕੱਲ ਤੋਂ ਪਰਮਾਨੈਂਟ ਸ਼ੁਰੂ ਹੋ ਜਾਊਗਾ 25 ਦਸੰਬਰ ਤੱਕ ਇਹ ਮੇਲਾ ਸਾਡਾ ਚੱਲੂਗਾ ਇਸ ਮੇਲੇ ਵਿੱਚ ਕੀ ਕੀ ਖਾਸੀਅਤ ਤੁਸੀਂ ਰੱਖੀ ਹੈ ਜੀ ਸਭ ਕੁਝ ਖਾਸ ਹੈ ਜੀ ਪਬਲਿਕ ਦੇ ਮਨੋਰੰਜਨ ਲਈ ਬਹੁਤ ਹੀ ਵਧੀਆ ਵੱਡੇ ਛੋਟੇ ਹਰ ਤਰ੍ਹਾਂ ਦੇ ਝੂਲੇ ਲੈ ਕੇ ਆਏ ਆ ਕੁਝ 3-4 ਝੂਲੇ ਅਸੀਂ ਇਹੋ ਜਿਹੇ ਲੈ ਕੇ ਆਏ ਜਿਹੜੇ ਬਠਿੰਡਾ ਸ਼ਹਿਰ 'ਚ ਪਹਿਲਾਂ ਲੱਗੇ ਹੀ ਨਹੀਂ ਹੈਗੇ ਆ ਬਹੁਤ ਹੀ ਵਧੀਆ ਖਾਣ ਪੀਣ ਦੀਆਂ ਸਟਾਲਾਂ ਬਹੁਤ ਹੀ ਵਧੀਆ ਖਰੀਦਾ ਫਰੋਖਤ ਦੀਆਂ ਸਟਾਲਾਂ ਵੱਖ ਵੱਖ ਸਟੇਟਾਂ ਤੋਂ ਜਿਸ ਤਰ੍ਹਾਂ ਹਿਮਾਚਲ ਤੋਂ ਜੈਕਟਾਂ ਆਈਆਂ ਦਿੱਲੀ ਲੁਧਿਆਣੇ ਤੋਂ ਜੈਕਟਾਂ ਆਈਆਂ ਸਹਾਰਨਪੁਰੀ ਫਰਨੀਚਰ ਆ ਰਿਹਾ ਹੈ ਖੁਰਜਾ ਦੀ ਕਰੋਕਰੀ ਆਈ ਹੋਈ ਹੈ ਬਦੋਈ ਦੇ ਕਲੀਨ ਆਏ ਹੋਏ ਹੈ ਬਹੁਤ ਸਾਰੀਆਂ ਆਈਟਮਾਂ ਬਹੁਤ ਵੱਖ ਵੱਖ ਸਟੇਟਾਂ ਤੋਂ ਜੈਪੁਰ ਦਾ ਚੁਪਾਰੀ ਸੂਰ ਚੂਰਨ ਔਰ ਸੁਪਾਰੀ ਵਗੈਰਾ ਜੈਗਾ ਚੂਰਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਹਰ ਤਰ੍ਹਾਂ ਦੇ ਅਚਾਰ ਮੁਰੱਬੇ ਲੇਡੀਜ਼ ਬੁਟੀਕ ਜੁੱਤੀਆਂ ਸੈਂਡਲਸ ਸਭ ਕੁਛ ਆਇਆ ਹੋਇਆ ਹੋਰ ਕੀ ਕਹਿਣਾ ਚਾਹੋਗੇ ਤੁਸੀਂ ਆਪ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਮੈਸੇਜ ਤਾਂ ਇਹੀ ਹੈ ਸਾਡੇ ਬਠਿੰਡੇ ਸ਼ਹਿਰ ਦੇ ਵਾਸੀਆਂ ਨੂੰ ਪਬਲਿਕ ਨੂੰ ਕਿ ਹੁੰਮ ਹੁਮਾ ਕੇ ਸਾਡੇ ਇਸ ਮੇਲੇ 'ਚ ਆਓ ਆਪਣਾ ਹੀ ਮੇਲਾ ਸਮਝੋ ਬੱਚਿਆਂ ਨੂੰ ਰਿਸ਼ਤੇਦਾਰਾਂ ਨੂੰ ਦੋਸਤਾਂ ਮਿੱਤਰਾਂ ਨੂੰ ਲੈ ਕੇ ਆਓ ਔਰ ਮੇਲੇ ਦਾ ਆਨੰਦ ਮਾਣੋ ਜੇ ਵਧੀਆ ਲੱਗੇ ਤਾਂ ਬਾਕੀਆਂ ਨੂੰ ਦੱਸੋ ਜੇ ਕੋਈ ਕਮੀ ਲੱਗੇ ਤਾਂ ਸਾਨੂੰ ਦੱਸੋ